जी हाँ दोस्तों, ब्रेक तो बाद एक बार फिर तो थोड़ा सारे का स्वागत है जी थोड़े खास पसंदीदा प्रोग्राम जिसका नाम है जी डेली डोज। मेरे नाल रंग पंजाब दी स्टार कास्ट जुड़ेगी ते बिल्कुल जी मेरे स्टूडियो दे विच पहुंच चुकी है बिल्कुल मलाना जी। मलाना जी गल कर रहे हैं कि रंग पंजाब दी। हाँ जी, केड़ा रंग लैके आ रहे हो फिल्म दे विच, असल रंग केड़ा दिखाओगे? असल रंग इहदे च हौसला, हिम्मत, सांझ, अपनत, पंजाबीयत, पंजाब, ये सारे जिहड़ी तुहानू विसर गए आ फिल्मां च देखण नहीं मिलते जी, ये सारे रंग देखण नूं मिलणगे जी। सिद्धू भाजी, मैं एक मेरा परसनली सवाल यह है कि फिल्म बहुत अच्छी जिहड़ा ट्रेलर देखा मैनूं बा कमाल लग्या। एक ना सोच हुंदी है ज़हन दे कि हाँ जी कॉमेडी फिल्म चलाइए तो बहुत अच्छी लगेगी, संपूर्ण सिनेमा की है थोड़े अकॉर्डिंगली? मेरे अकॉर्डिंगली संपूर्ण सिनेमा यह है जी जिहड़ा तुहानूं एंटरटेन तो करे ही करे जी, पर उहदे नाल नाल कुछ आपदे नाल ले जाण वास्ते मजबूर कर दे, तुसीं उहदे चों निकल ना सको कुछ जी, तुसीं उहदे तों इन्ने एक प्रभावित हो भी प्रभावित चंगी तरह प्रभावित इस मतलब तरह हो, स्टोरी कंसेप्ट अच्छा होना चाहिए तो फिल्म नहीं, स्टोरी कॉन्सैप्ट तो सारे ही कोशिश यही करते हैं भी अच्छा हो, पर मैं कहना जो तुम सिनेमा बनाने हो एंटरटेनमेंट के नाल नाल एक समाज प्रति थोड़ी जिम्मेदारी भी है, थोनों चंगयाई नूं भी अगे वधाउणा, तुसीं इंसानियत नूं अगे वधाउणा, तुसीं एक चंगी सोच नूं अगे वधाउणा, क्योंकि और इनफ्लुएंस करना लोगों नूं भी, जे पंजाब पंजाबी सिनेमे की गल करते हैं, आर्ट की गल करते हैं तो अपने कल्चर की गल भी होंगी, अपने इतिहास की गल भी होंगी, सभ्याचार की गल भी होंगी, तो वह सारिया चीज़ा उहदे च समाउणियां चाहीदियां, उहदे च होणियां चाहीदियां। क्या बात है, जिवें रमता जोगी जोरा दस नंबरी आ ते हुण रंग पंजाब दे भाजी, जिवें मैं रंग पंजाब ते मैं तुहाडा देख रहा सीगा एज अ पुलिस मैन, तुसीं बड़े अच्छे लग रहे सी इस किरदार दे विच निभाण दे लई, किन्ना तुहानूं किन्नी कु मेहनत करनी पई? कोई मेहनत नहीं करनी पई निभाउण वास्ते, पर किरदार च वड़न वास्ते मेंटल प्रेपरेशन जरूर करनी पई। ओके, हाँ जी, कोई ऐसा च वह किरदार सोचता किवें, उहदे एक्शन रिएक्शन की होणगे, हो सकता मेरे परसनल जिंदगी च या निजी जिंदगी च वह एक्शन रिएक्शन उवें ना होण, तां उस किरदार की तरह सोचना उवें एक्शन रिएक्ट करना गल्लां ते, वह एक एक्टर लई इही जद्दोजहद हुंदी आ, जिन्ना कि असीं उहदे च वड़ सकते हैं उन्ने असीं सक्सैसफुल होंने एज एन एक्टर। क्या बात है, रीना रॉय जी मैम थोड़ा जिहड़ा किरदार मैं देख रहा, ओके जिवें तुसीं कैलीफोर्निया तो, पंजाबी दे विच बोलना किन्ना कु मुश्किल लग्या? पहली डेब्यू फिल्म कर रहे हो, किदां दा लग्या भाजी नाल काम करके? पंजाबी थोड़ी औखी सी राइट, पहलो के तो फिल्म विच आई सी, पर यू नो स्पेशली दीप दे नाल ही बहुत सपोर्ट मिली सी, यू नो एवरीडे मैं पंजाबी बोलदी सी, इवन सेट ते ओके वकेश मेहता दी एक रूल सी बस पंजाबी बोलनी, नो सो एवरीडे बेटर, लाइक आई गॉट बेटर एंड बेटर। राइट, जिवें भाजी इदां हुंदा ना जिहड़े बाहरले लोक हुंदे आ जिहड़े मतलब पंजाबी ना बड़ी प्यारी जी बोलदे आ, है ना, इन्नी मिठी पंजाबी किद्दां सिखी आ तुसीं? मतलब जिवें मैं सुन रहा सी ना तुसीं जदों पंजाबी बोल रहे सी, वाकई बा कमाल पंजाबी। सो तुहाडी सिद्धू भाजी नाल किद्दां केमिस्ट्री रही फिल्म दे दरमियान? It was amazing. Yeah, keri chemistry si, you know, eventually tusi film de vich dekhoge, Simran de vich bahut depth aur saadgi hai ohde vich. Okay, saadgi hai. Yes. ਅਤੇ ਭਾਅ ਜੀ ਸੈੱਟ ਦੇ ਦਰਮਿਆਨ ਮੈਂ ਚਾਹੁੰਦਾ ਕੋਈ ਫਿਲਮ ਦੇ ਵਿੱਚ ਜਦੋਂ ਸ਼ੂਟ ਹੋ ਰਹੀ ਸੀਗੀ ਕੋਈ ਇਹੋ ਜਿਹਾ ਸੀਨ ਕੋਈ ਰਿਮੈਂਬਰੇਬਲ ਯਾਦ ਹੋਗਾ ਵੀ ਉਹਨਾਂ ਨਾਲ ਕਰ ਰਹੇ ਸੀਗੇ ਬੜਾ ਫਨੀ ਸੀਨ ਹੋਏ, ਉਹ ਮੈਂ ਚਾਹੂੰਗਾ ਵੀ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਦੱਸੋ। ਸੀਨ ਤਾਂ ਜਦੋਂ ਤੁਸੀਂ ਕੰਮ ਕਰਦੇ ਹੋ ਉਦੋਂ ਫਨੀ ਵੀ ਹੁੰਦੇ ਆ, ਲੜਦੇ ਵੀ ਹੋ ਆਪਸ 'ਚ, ਗੁੱਸੇ ਵੀ ਹੁੰਦੇ ਹੋ ਕਿਉਂਕਿ ਕਈ ਵਾਰੀ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ, ਪਰ ਫਨੀ ਜੇ ਤੁਸੀਂ ਪੁੱਛਿਆ ਤਾਂ ਅਸੀਂ ਸ਼ੂਟ ਕਰ ਰਹੇ ਸੀ ਕਾਰ 'ਚ ਇੱਕ ਸੀਨ ਸੀ ਓਕੇ, ਅਤੇ ਇਹਨਾਂ ਨੇ ਗਾਣਾ ਗਾਉਣਾ ਸੀ। ਅਰੇ ਕਿਆ, ਵੈਸੇ ਗਾ ਲੈਂਦੇ ਤੁਸੀਂ ਮੈਮ, ਇੱਦਾਂ ਗਾ ਹੀ ਲੈਂਦੇ? ਓਕੇ, ਅਤੇ ਪਹਿਲਾਂ ਤਾਂ ਗਾਣੇ ਦੇ ਬੋਲ ਯਾਦ ਕਰਾਉਣੇ, ਫਿਰ ਉਹ ਗਾਣਾ ਗਾਉਣਾ, ਗਾਣਾ ਗਾਉਣਾ, ਹਾਂਜੀ, ਅਤੇ ਮੇਰੇ ਖਿਆਲ 'ਚ ਅਸੀਂ 3 ਕੁ ਘੰਟੇ ਲਾਏ ਜਿਹੜਾ 10 ਮਿੰਟਾਂ 'ਚ ਉਹ ਲਿਪ ਸਿੰਗ ਉਹ ਯਾਦ ਕਰਨੀ, ਉਹ ਫਿਰ ਉਹਦੇ ਵੀ ਨਾਲ ਨਾਲ ਬੋਲਣਾ, ਹਾਂਜੀ, ਬੜਾ ਔਖਾ ਹੁੰਦਾ ਉਹ, ਜਿਹੜਾ ਮੈਂ ਸੋਚ ਸਕਦਾ ਕਿ ਉਹ ਕਿੱਦਾਂ ਦਾ ਸੀਨ ਉੱਥੇ ਕ੍ਰੀਏਟ ਹੋਇਆ ਹੈਗਾ, ਹਾਂਜੀ, ਹੈ ਨਾ, ਤੇ ਨਾਲੇ ਹੱਸੀ ਗਿਆ ਸੀ, ਸੋ ਉਹ ਤੁਸੀਂ ਬੋਲਦੇ ਇੰਨਾ ਪਿਆਰ ਨਾਲ ਉਹਦੇ, ਤੁਸੀਂ ਜਦੋਂ ਗਾਣਾ ਗਾ ਰਹੇ ਹੋਗੇ ਤਾਂ ਹਾਸਾ ਵੈਸੇ ਹੀ ਆ ਜਾਂਦਾ। ਸੋ ਰੀਨਾ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਪੇਰੈਂਟਸ ਦਾ ਕਿੰਨਾ ਕੁ ਸਾਥ ਰਿਹਾ ਤੁਹਾਡਾ ਇਸ ਇੰਡਸਟਰੀ ਦੇ ਵਿੱਚ ਆਉਣ ਦੇ ਲਈ? ਵਾਓ, ਡੇ 1 ਮੇਰੇ ਪੇਰੈਂਟਸ, ਯੂ نو ਮੇਰੀ ਡ੍ਰੀਮ ਸੀ, ਓਕੇ, ਸੋ ਮਾਈ ਫੈਮਿਲੀ ਇਜ਼ ਮਾਈ ਨੰਬਰ 1 ਸਪੋਰਟ। ਓਕੇ, ਵੈਰੀ ਗੁੱਡ। ਮਦਰ ਨੇ ਜ਼ਿਆਦਾ ਸਪੋਰਟ ਕੀਤੀ ਕਿ ਫਾਦਰ ਨੇ? ਦੋਨੇ ਨੇ, ਦੋਨਾਂ ਨੇ, ਯਾ।
ਰਾਈਟ ਭਾਜੀ, ਮੈਨੂੰ ਇੱਕ ਗੱਲ ਦੱਸੋ, ਮੈਂ ਨਾ ਰੋਜ਼ ਜਿਮ ਜਾਣਾ ਤੇ ਮੈਂ ਬੜੀ ਕੋਸ਼ਿਸ਼ ਕਰਦਾ ਐਬਸ ਬਣਾਉਣ ਦੀ, ਤੁਸੀਂ ਮੈਂ ਦੇਖਿਆ ਟ੍ਰੇਲਰ, ਕਿਆ ਬਾਤ ਹੈ ਸਰ, ਸਿਕਸ ਪੈਕ ਐਬ ਤੇ ਕਰਤਾਰ ਭਾਜੀ ਵੀ ਨਾਲ ਨੇ, ਤੁਸੀਂ ਕਿੱਦਾਂ ਭਾਜੀ ਮੈਨੂੰ ਵੀ ਥੋੜਾ ਟਿਪਸ ਦਿਓ, ਮੈਂ ਕਿੱਦਾਂ ਐਬਸ ਬਣਾਵਾਂ? ਤੁਸੀਂ ਸਾਡੇ ਨਾਲ ਆ ਜਿਓ, ਫਿਰ ਤੁਹਾਡੇ ਨਾਲ ਜਾਣਾ ਮੇਰਾ ਜਿਮ ਦੇ ਵਿੱਚ। ਸੋ ਭਾਜੀ, ਇੰਨਾ ਕੁਛ ਸੈੱਟ ਦੇ ਵਿੱਚ ਡਾਇਲੋਗ ਬੋਲਣੇ, ਇੰਨੇ ਇੰਨੇ ਦਿਨ ਉੱਥੇ ਫਿਲਮ ਕਰਨੀ, ਤੇ ਇਹ ਕਿੱਦਾਂ ਭਾਜੀ ਸਾਰਾ ਮੈਨੇਜ ਕਰਦੇ ਹੋ? ਫਿਰ ਜਿਮ ਦੇ ਵਿੱਚ ਜਾਣਾ, ਉਹ ਕਲੀਅਰ ਕਰਨੀ, ਉਹ ਡਾਇਟ ਕਿੱਦਾਂ ਸਰ ਸਾਰਾ ਕੁਛ ਮੈਨੇਜ ਕਰਦੇ? ਬ੍ਰਦਰ, ਉਹ ਗੱਲ ਇਹ ਆ ਵੀ ਜੇ ਤੁਹਾਡੇ ਅੰਦਰ ਲਗਨ ਹੋਵੇ ਕੁਛ ਕਰਨ ਦੀ, ਇਹ ਸਭ ਕੁਛ ਆਪੇ ਹੀ ਹੋਈ ਜਾਂਦਾ ਰਹਿੰਦਾ। ਫਿਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਬਹੁਤ ਜ਼ਿਆਦਾ ਕੁਛ ਮਿਹਨਤ ਕਰ ਰਹੇ ਹੋ ਜਾਂ ਐਫਰਟ ਕਰ ਰਹੇ ਹੋ, ਇਹ ਤੁਹਾਡੀ ਜ਼ਿੰਦਗੀ ਦਾ, ਰੋਜ਼ਮਰਾ ਦੀ ਜ਼ਿੰਦਗੀ ਦਾ ਇੱਕ ਪਾਰਟ ਬਣ ਜਾਂਦਾ। ਫਿਰ ਤੁਸੀਂ ਉਵੇਂ ਹੀ ਜਿਉਂਦੇ ਜਾਂਦੇ ਹੋ, ਤੁਹਾਡੀ ਲਾਈਫ ਸਟਾਈਲ ਹੀ ਬਣ ਜਾਂਦਾ ਉਹ ਉਸ ਤਰ੍ਹਾਂ। ਭਾਜੀ, ਮੈਂ ਪਰਸਨਲੀ ਸਵਾਲ ਇਹ ਹੈ ਕਿ ਮੁਕਤਸਰ ਤੋਂ ਲੈ ਕੇ ਬੰਬੇ ਤੱਕ ਦਾ ਸਫ਼ਰ, ਕਿੰਨੀਆਂ ਕਰਚਨਾ ਆਈਆਂ, ਕੀ ਕੁਛ ਦੇਖਿਆ? ਮਤਲਬ ਇੱਕ ਆਰਟਿਸਟ ਨੂੰ ਕਾਫ਼ੀ ਕੁਛ ਸੰਘਰਸ਼ ਕਰਨਾ ਪੈਂਦਾ ਹੈ ਨਾ, ਅਤੇ ਫਿਰ ਜਾ ਕੇ ਰੰਗ ਪੰਜਾਬ ਬਣਦਾ ਹੈ ਨਾ, ਜ਼ੋਰਾ 10 ਨੰਬਰੀਆ, ਰਮਤਾ ਜੋਗੀ, ਰੰਗ ਪੰਜਾਬ, ਕਿੰਨਾ ਕੁ ਸੰਘਰਸ਼ ਰਿਹਾ ਜ਼ਿੰਦਗੀ ਦੇ? ਦੇਖੋ, ਹਮੇਸ਼ਾ ਸਟਰਗਲ ਤੋਂ ਬਿਨਾਂ ਥੋੜ੍ਹੀ ਜਰਨੀ ਨਹੀਂ ਕੰਪਲੀਟ ਹੁੰਦੀ, ਇੱਕ ਸਫ਼ਰ ਹੁੰਦਾ ਤੁਹਾਡੀ ਜ਼ਿੰਦਗੀ ਦਾ। ਉਹਦੇ 'ਚ ਜਿਹੜਾ ਸੰਘਰਸ਼ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਆ, ਉਹ ਤੋਂ ਬਿਨਾਂ ਸਕਸੈਸ ਮਿਲ ਜੇ ਇਹ ਵੀ ਗੱਲ ਚੰਗੀ ਨਹੀਂ ਹੁੰਦੀ, ਕਿਉਂਕਿ ਉਹ ਸੰਘਰਸ਼ ਹੀ ਤੁਹਾਨੂੰ ਇੱਕ ਚੰਗਾ ਇਨਸਾਨ ਬਣਾਉਂਦਾ, ਸੰਘਰਸ਼ ਹੀ ਤੁਹਾਨੂੰ ਆਪਦੇ ਆਪ ਨਾਲ ਅੰਦਰ ਜੋੜੀ ਰੱਖਦਾ, ਉਹ ਸੰਘਰਸ਼ ਹੀ ਤੁਹਾਨੂੰ ਕਿਤੇ ਨਾ ਕਿਤੇ ਸ਼ਕਤੀ ਦਿੰਦਾ ਅੰਦਰ, ਤੁਹਾਡੇ ਕੌਨਫੀਡੈਂਸ, ਸੈਲਫ ਕੌਨਫੀਡੈਂਸ ਦਿੰਦਾ ਵੀ ਤੁਸੀਂ ਕੁਛ ਕਰੋ ਅਤੇ ਹੋਰ ਕਰਦੇ ਜਾਓ। ਅਤੇ ਆਈ ਬਿਲੀਵ ਦੈਟ ਉਹ ਸੰਘਰਸ਼ ਬਹੁਤ ਜ਼ਰੂਰੀ ਸੀ ਅਤੇ ਬਹੁਤ ਸੰਘਰਸ਼ ਰਿਹਾ ਵੀ, ਪਰ ਹੋਣਾ ਵੀ ਚਾਹੀਦਾ। ਐਂਡ ਆਈ ਰੀਅਲੀ ਲਵ ਦ ਵੇ ਆਈਵ ਕੰਪਲੀਟਡ ਮਾਈ ਜਰਨੀ। ਮੈਂ ਦੱਸਦਾ, ਕਹਿੰਦੇ ਜਿੰਨਾ ਜ਼ਿਆਦਾ ਕਠਿਨ ਸੰਘਰਸ਼ ਹੋਊਗਾ ਨਾ, ਜਿੱਤ ਵੀ ਉਨੀ ਹੀ ਵਧੀਆ ਹੋਏਗੀ, ਹੈ ਨਾ? ਤੁਸੀਂ ਸੰਘਰਸ਼ ਕੀਤਾ ਅਤੇ ਇੱਥੇ ਤੱਕ ਪਹੁੰਚੇ ਹੋ, ਅਤੇ ਦੇਖੋ ਪੂਰੀ, ਮੈਂ ਜ਼ੋਰਾ 10 ਨੰਬਰ ਮੈਂ ਸੁਣ ਰਿਹਾ ਸੀ, ਕਾਫ਼ੀ ਹਿੱਟ ਗਈ ਸੀ, ਕਾਫ਼ੀ ਨਹੀਂ ਹਿੱਟ ਨਹੀਂ ਗਈ, ਯੰਗਸਟਰ ਨੇ ਕਾਫ਼ੀ ਉਹਨੂੰ, ਜਦੋਂ ਰਿਲੀਜ਼ ਹੋਈ ਉਦੋਂ ਨਹੀਂ ਜ਼ਿਆਦਾ ਦੇਖੀ ਲੋਕਾਂ ਨੇ, ਅਤੇ ਉਹਦੇ ਆਪਦੇ ਕੋਈ ਕਾਰਨ ਰਹੇ ਜੀ, ਕਿਉਂਕਿ ਰਿਲੀਜ਼ਿੰਗ ਟਾਈਮ ਵੀ ਬਹੁਤ ਇੰਪੋਰਟੈਂਟ ਹੁੰਦਾ। ਅਤੇ ਪਰ ਜਦੋਂ ਰਿਲੀਜ਼ ਤੋਂ ਬਾਅਦ ਨੈੱਟਫਲਿਕਸ 'ਤੇ ਆਈ ਜਾਂ ਟੀਵੀ 'ਤੇ ਆਈ, ਉਦੋਂ ਫਿਰ ਚਿੱਬ ਕੱਢਤੇ ਦੇਖਦੇ, ਵਾਕਈ ਚਿੱਬ ਕੱਢਦੇ। ਅਤੇ ਮੈਂ ਚਾਹੁੰਦਾ ਕਿ ਸਾਡੇ ਨਾਲ ਕਾਲਰ ਇੱਕ ਜ਼ਰੂਰ ਲੈ ਲਈਏ, ਅਤੇ ਉਹਦੇ ਨਾਲ ਜ਼ਿਆਦਾ, ਕਿਉਂਕਿ ਵੇਟ ਕਰ ਰਹੇ ਹੋਣਗੇ। ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਰੇ ਅਰੇ ਅਰੇ, ਬੱਚੇ ਰੋ ਰਹੇ ਸਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਹਿਮਦ ਸਰ, ਸਰ ਮੇਰੇ ਨਾਲ ਫਿਲਮ ਦੀ ਸਟਾਰ ਕਾਸਟ ਬੈਠੇ ਨੇ, ਕੋਈ ਗੱਲ? ਸਰ ਵਧੀਆ, ਮੇਰੇ ਨਾਲ ਅੱਜ ਫਿਲਮ ਦੀ ਸਟਾਰ ਕਾਸਟ ਜੀ, ਕੀ ਪੁੱਛਣਾ ਚਾਹੋਗੇ ਸਰ? ਕੀ ਪੁੱਛਣਾ ਚਾਹੋਗੇ ਸਰ? ਮੈਂ ਚਾਹੁੰਦਾ ਕਿ ਕੋਈ ਜਿਹੜਾ ਆਪਣਾ ਦੁਨੀਆ ਦੇ ਵਿੱਚ ਜਿਹੜੀ ਹੈ ਆਪਣਾ ਫਿਲਮਾਂ ਦੇ ਵਿੱਚ ਐਸਾ ਕੋਈ ਮੈਸੇਜ ਹੋਣਾ ਚਾਹੀਦਾ ਜਿਹਦੇ ਨਾਲ ਸ਼ਾਂਤੀ ਆਵੇ, ਜਿਹਦੇ ਨਾਲ ਕੋਈ ਸੁੱਖ ਦੀ ਜਿਹੜੀ ਜਿਵੇਂ ਘਟਨਾ ਹੁੰਦੀਆਂ ਪਈਆਂ ਨੇ ਪੰਜਾਬ ਚ ਵੇਖ ਲਓ, ਜਿਹੜਾ ਤਾਜ਼ਾ ਕੱਲ ਵਾਕਿਆ ਹੋਇਆ, ਇਹਨਾਂ ਚਾਹੀਦਾ ਕੋਈ ਐਸਾ ਸਬਕ ਮੋਜ, ਐਸੀ ਕੋਈ ਫਿਲਮ ਬਣਾਈ ਜਾਵੇ ਕਿ ਜਿਹਦੇ ਨਾਲ ਦੁਨੀਆਂ ਨੂੰ ਕੋਈ ਆਰਾਮ, ਸਕੂਨ, ਖੁਸ਼ੀ ਤੇ ਉਹ ਚੀਜ਼ਾਂ ਹਾਸਿਲ ਹੋਣ, ਤੇ ਤਾਂ ਕਿ ਜਿਹੜਾ ਨਾ ਵੇਖ ਕੇ ਤੇ ਉਹਦੇ ਨਾਲ ਕੋਈ ਸੁਧਾਰ ਆਵੇ। ਵਾਹ ਜੀ ਵਾਹ, ਬਹੁਤ ਅੱਛਾ ਸਵਾਲ ਪੁੱਛਿਆ ਸਰ ਅਹਿਮਦ ਸਾਹਿਬ ਨੇ। ਕੀ ਮੈਸੇਜ ਦਿੰਦੀ ਆ ਫਿਲਮ ਦੇ ਵਿੱਚ, ਜਿਹਦਾ ਉਹਨਾਂ ਨੇ ਕਿਹਾ ਕਿ ਕੀ ਕਹਿਣਾ ਚਾਹੋਗੇ ਸਰ? ਮੈਂ ਇਹੀ ਕਹਿਣਾ ਚਾਹੂੰਗਾ ਜੀ, ਇਹਨਾਂ ਨੇ ਗੱਲ ਬਹੁਤ ਵਾਜਿਬ ਕੀਤੀ ਆ, ਤੇ ਜੇ ਤੁਸੀਂ ਟ੍ਰੇਲਰ ਵੀ ਵੇਖਿਆ ਹੋਊਗਾ ਤਾਂ ਉਹਦੇ 'ਚ ਇੱਕ ਡਾਇਲੋਗ ਸੀ, ਹੁਣ ਗੱਲ ਸਹੇ ਦੀ ਨਹੀਂ, ਸਹੇ ਦੀ ਨਹੀਂ, ਪਹੇ ਦੀ ਆ, ਪਹੇ ਦੀ, ਤੇ ਗੱਲ ਹੁਣ ਪੂਰੇ ਪੰਜਾਬ ਦੀ ਆ, ਪੰਜਾਬ ਦੀ। ਜਦੋਂ ਅਸੀਂ ਐਡੀ ਵੱਡੀ ਗੱਲ ਕਰਦੇ ਹਾਂ ਤਾਂ ਫਿਰ ਉਸ ਵੱਡੀ ਗੱਲ ਦੇ ਪਿੱਛੇ ਕੁਛ ਰੀਜ਼ਨ ਹੁੰਦੇ ਆ, ਕਾਰਨ ਹੁੰਦੇ ਆ, ਉਹਦੇ 'ਤੇ ਸਟੱਡੀ ਕੀਤੀ ਹੁੰਦੀ ਆ ਵੀ ਕਿਉਂ ਪੂਰੇ ਪੰਜਾਬ ਦੀ ਗੱਲ ਆ। ਇਸੇ ਲਈ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਇਹ ਗੱਲ ਸਮਝ ਆਊਗੀ ਵੀ ਅਸੀਂ ਪੋਜ਼ਿਟਿਵਿਟੀ ਦੀ ਗੱਲ ਕਰ ਰਹੇ ਹਾਂ, ਅਸੀਂ ਕੁਛ ਉਹ ਚੀਜ਼ ਦੀ ਗੱਲ ਕਰ ਰਹੇ ਹਾਂ ਜਿਹੜੀ ਆਪਣਾ ਸਮਾਜ ਜਾਂ ਪੰਜਾਬੀ ਸੁਸਾਇਟੀ ਵਿਸਰ ਗਈ ਆ। ਅਸੀਂ ਆਪਦੇ ਰੂਟਸ ਦੀ ਗੱਲ ਕਰ ਰਹੇ ਹਾਂ, ਅਸੀਂ ਸਾਦਗੀ ਦੀ ਗੱਲ ਕਰ ਰਹੇ ਹਾਂ, ਅਸੀਂ ਗਹਿਰਾਈ ਦੀ ਗੱਲ ਕਰ ਰਹੇ ਹਾਂ, ਇਸੇ ਲਈ ਗੱਲ ਪੂਰੇ ਪੰਜਾਬ ਦੀ। ਵਾਕਈ ਫਿਲਮ ਦੇ ਵਿੱਚ ਵੀ ਮੈਸੇਜ ਹੋਏਗਾ ਜੀ, ਗਹਿਰਾਈ ਦੀ ਗੱਲ ਆ, ਪੰਜਾਬ ਦੀ ਗੱਲ ਆ। ਸੋ ਸਰ, ਮੈਂ ਗੱਲ ਪੁੱਛਣਾ ਚਾਹੂੰਗਾ ਮੈਮ ਤੋਂ, ਮੈਮ ਕੈਮਿਸਟਰੀ ਤੁਹਾਡੀ ਅੱਛੀ ਰਹੀ, ਤੁਹਾਡਾ ਜਿਹੜਾ ਸਿੰਕ ਬੜਾ ਅੱਛਾ ਰਿਹਾ, ਇਹ ਲੋਕੇਸ਼ਨ ਕਿਹੜੀਆਂ ਕਿਹੜੀਆਂ ਰਹੀਆਂ ਪੰਜਾਬ ਦੇ ਵਿੱਚ ਜਿਹੜੀਆਂ ਫਿਲਮ ਦੇ? ਹਾਂਜੀ, ਚੰਡੀਗੜ੍ਹ ਦੇ ਵਿੱਚ ਹੋਈ ਸੀ, ਪਟਿਆਲੇ ਦੇ ਵਿੱਚ ਹੋਈ ਸੀ,
ਪਟਿਆਲੇ ਦੇ ਵਿੱਚ ਹੋਈ ਸੀ, ਮਨਾਲੀ ਦੇ ਵਿੱਚ ਹੋਈ ਸੀ। ਓਕੇ, ਸਭ ਤੋਂ ਵਧੀਆ ਲੋਕੇਸ਼ਨ ਤੁਹਾਨੂੰ ਕਿਹੜੀ ਸੀ? ਮਨਾਲੀ। ਮਨਾਲੀ ਦੇ ਵਿੱਚ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਭਾਜੀ ਦੇ ਨਾਲ? ਔਰ ਰੋਮਾਂਟਿਕ ਗਾਣਾ ਸ਼ੂਟ ਕੀਤਾ ਉੱਥੇ? ਹਾਂਜੀ ਹਾਂਜੀ, ਇਟ ਵਾਸ -15 ਡਿਗਰੀਜ਼। ਓ ਯਾ, ਸੋ ਬਹੁਤ ਠੰਡ ਸੀ ਪਰ ਮੈਨੂੰ ਬਹੁਤ ਮਜ਼ਾ ਆਇਆ ਸੀ। ਵੇ, ਤੁਹਾਨੂੰ ਤਾਂ ਲੱਗੀ ਨਹੀਂ ਉਨੀ ਠੰਡ ਕਿਉਂਕਿ ਬਾਹਰਲੇ ਬੰਦੇ ਨੂੰ ਤਾਂ ਵੈਸੇ ਨਹੀਂ ਠੰਡ ਲੱਗਦੀ। ਨਹੀਂ, ਬਥੇਰੀ ਲੱਗੀ ਸੀ ਉਦੋਂ। ਉਦੋਂ ਬਹੁਤ ਲੱਗੀ ਸੀ ਠੰਡ। ਰਾਈਟ ਸਰ, ਭਾਜੀ ਮੈਂ ਗੱਲ ਕਰ ਰਿਹਾ ਸੀਗਾ, ਟ੍ਰੇਲਰ ਦੇ ਵਿੱਚ ਇੱਕ ਟੀਕੇ ਦੀ ਗੱਲ ਕੀਤੀ ਜਾ ਰਹੀ ਸੀ, ਉਹ ਕਿਹੜਾ ਟੀਕਾ ਭਰ ਰਹੇ ਸੀਗੇ, ਉਹਦੇ ਬਾਰੇ ਥੋੜਾ ਜਿਹਾ ਐਲੈਬੋਰੇਟ ਹੋਵੇ ਤਾਂ ਮੈਨੂੰ ਪਤਾ ਲੱਗੇ, ਕਿਉਂਕਿ ਉਹ ਕੀ ਨਸ਼ੇ ਦੇ ਬਾਰੇ ਗੱਲ ਕਰ ਰਹੇ ਸੀ ਜਾਂ ਕਿ ਉਹ ਇੱਕ ਪੋਜ਼ਿਟਿਵਿਟੀ ਦੀ ਗੱਲ ਕਰ ਰਹੇ ਸੀ? ਨਹੀਂ, ਉਹ ਨਸ਼ੇ ਬਾਰੇ ਗੱਲ ਨਹੀਂ ਹੈ ਜੀ। ਓਕੇ, ਉਹ ਆਪਣੇ ਨਾ ਪਿੰਡਾਂ 'ਚ ਇੱਕ ਉਈ ਕਹਾਵਤ ਹੁੰਦੀ ਆ, ਕਹਿੰਦੇ ਆ ਇਹ ਗੱਲ ਆਮ ਹੀ ਹੁੰਦੀ ਆ, ਸਪੈਸ਼ਲੀ ਆਪਣੀਆਂ ਜਿਹੜੀਆਂ ਬੁੜੀਆਂ ਉਹਨਾਂ 'ਚ ਗੱਲ ਹੁੰਦੀ ਆ ਵੀ ਚਿੱਤ ਜਿਹਾ ਘਟੀ ਜਾਂਦਾ ਅੱਜ, ਤੇ ਕੋਈ ਨਾਲ ਦੀ ਕਹਿ ਦਿੰਦੀ ਆ ਟੀਕੇ ਲਵਾ ਲਾ ਤੂੰ ਤਾਕਤ ਵਾਲੇ, ਤਾਂ ਉਹ ਤਾਕਤ ਵਾਲੇ ਟੀਕਿਆਂ ਦੀ ਗੱਲ ਹੋ ਰਹੀ ਸੀ। ਤਾਂ ਮਲਟੀਵਾਈਟਮਿਨ ਇੰਜੈਕਸ਼ਨ ਹੁੰਦੇ ਆ ਜਿਹੜੇ ਸ਼ਹਿਰ ਸ਼ਹਿਰੀ ਏ ਉਹਨੂੰ ਮਲਟੀਵਾਈਟਮਿਨ ਇੰਜੈਕਸ਼ਨ ਕਹਿ ਦਿੰਦੇ ਆ, ਪਿੰਡ ਵਾਲੇ ਕਹਿੰਦੇ ਆ ਤਾਕਤ ਵਾਲੇ ਟੀਕੇ ਲਵਾ ਲਓ, ਤੇ ਅਸੀਂ ਥੋੜੇ ਜਿਹੇ ਪੇਂਡੂ ਵਰਗ ਵਾਲੇ ਬੰਦੇ ਆ ਤੇ ਅਸੀਂ ਫਿਰ ਉਹ ਤਾਕਤ ਵਾਲੇ ਟੀਕਿਆਂ ਤੇ ਹੀ ਰਹੇ। ਕਰਤਾਰ ਤੇ ਤੁਹਾਡਾ ਕਿਰਦਾਰ ਦੇ ਵਿੱਚ ਕਿਹੋ ਜਿਹਾ ਕਿਰਦਾਰ ਆ ਕਰਤਾਰ ਭਾਜੀ ਦੇ? ਤੁਹਾਡੇ ਦਾ ਕਿਰਦਾਰ ਟੱਕਰ ਆ ਜੀ, ਪੂਰੀ ਐਨ ਜਮਾ ਪੂਰੀ ਨੈਗੇਟਿਵ ਰੋਲ ਦੇ ਵਿੱਚ ਨੇ? ਨਹੀਂ, ਨੈਗੇਟਿਵ ਪੋਜ਼ਿਟਿਵ ਤਾਂ ਫਿਲਮ 'ਚ ਤੁਹਾਨੂੰ ਪਤਾ ਲੱਗੂਗਾ, ਮੈਂ ਉਹਨਾਂ ਦੀ ਆਪਦੀ ਫਿਲੋਸਫੀ ਆ ਉਹ ਉਹਦੇ ਨਾਲ ਚੱਲਦੇ ਆ, ਮੇਰੀ ਫਿਲੋਸਫੀ ਆ ਮੈਂ ਆਪਦੀ ਫਿਲੋਸਫੀ ਤੇ ਚੱਲਦਾ, ਫਿਰ ਐਨ ਜਮਾ ਟੱਕਰ ਆ। ਓਕੇ, ਪੂਰੀ ਟੱਕਰ ਆ। ਵੈਸੇ ਭਾਜੀ ਫਿਲਮ ਦੇ ਵਿੱਚ ਕਾਫੀ ਗਾਣੇ ਹੋਣਗੇ, ਤੁਹਾਨੂੰ ਕਿਹੜਾ ਦਿਲ ਦੇ ਕਰੀਬ ਗਾਣਾ ਕਿਹੜਾ ਲੱਗਿਆ? ਮੈਨੂੰ ਇੱਕ ਤਾਂ ਜੀ ਸਾਡਾ ਹਜੇ ਟਾਈਟਲ ਸੌਂਗ ਆ, ਕੱਲ ਵੀ ਆਰ ਰਿਲੀਜ਼ਿੰਗ ਇਟ ਟੁਮਾਰੋ, ਓਕੇ, ਸੋ ਦੈਟਸ ਕਾਲਡ ਰੰਗ ਪੰਜਾਬ, ਸੋ ਆਈ ਰੀਲੀ ਲਵ ਦੈਟ ਸੌਂਗ। ਓਕੇ, ਐਂਡ ਨੈਕਸਟ ਸੌਂਗ ਵਿਚ ਆਈ ਲਵ ਇਜ਼ ਪਲਕਾਂ, ਸਰਦਾਰ ਅਮਰਦੀਪ ਸਿੰਘ ਗਿੱਲ ਜਿਨ੍ਹਾਂ ਨੇ ਸਿੱਲੀ ਸਿੱਲੀ ਆਉਂਦੀ ਹੈ ਹਵਾ ਕਿਤੇ ਕੋਈ ਰੋਂਦਾ ਹੋਵੇਗਾ, ਜਾਂ ਅਮਰਿੰਦਰ ਨੇ ਗਾਇਆ ਸੀ ਕਿਤੇ ਮਿਲੇ ਉਹ ਕੁੜੀ ਤਾਂ ਕਹਿਣਾ ਉਸਨੂੰ, ਉਹਨਾਂ ਨੇ ਲਿਖਿਆ, ਗਿੱਲ ਸਾਹਿਬ ਨੇ ਜੋਰਾ 10 ਨੰਬਰੀਆ, ਹੀ ਡਾਇਰੈਕਟਡ ਦੈਟ ਫਿਲਮ ਐਸ ਵੈਲ, ਸੋ ਦੀਸ ਆਰ ਮਾਈ ਫੇਵਰੇਟ ਸੌਂਗਸ। ਕੀ ਬਾਤ ਹੈ, ਸਾਡਾ ਨੈਕਸਟ ਕਾਲਰ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ, ਦੋਨੋਂ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਜੀ, ਕੀ ਪੁੱਛਣਾ ਚਾਹੋਗੇ ਸਾਡੇ ਨਾਲ? ਰੰਗ ਪੰਜਾਬ ਦੀ ਟੀਮ ਪੂਰੀ ਜੁੜੀ ਹੋਈ ਹੈ। ਉਹ ਤਾਂ ਹੁਣ ਰੰਗ ਪੰਜਾਬ ਦੇ ਤਾਂ ਮੂਵੀ ਦੇਖਾਂਗੇ ਤਾਂ ਪਤਾ ਲੱਗੇਗਾ। ਵੈਸੇ ਮੈਂ ਜੋੜਾ 10 ਨੰਬਰੀਆ ਦੇਖੀ, ਮੈਂ ਇਹਨਾਂ ਨੂੰ ਬਹੁਤ ਪਸੰਦ ਕਰਦਾ, ਇੱਕ ਸ਼ੇਰ ਫਿਲਮ ਦੀ ਤਰ੍ਹਾਂ ਦਹਾੜ ਰਿਹਾ ਸ਼ੇਰਾਂ ਵਾਂਗ, ਤੇ ਬਹੁਤ ਗਜ਼ਬ ਦਾ ਰੋਲ ਕੀਤਾ ਹੈ ਨੀ। ਬਾਕੀ ਆਹ ਮੂਵੀ ਮੈਂ ਆਸ ਕਰਦਾ ਕਿ ਰੰਗ ਪੰਜਾਬ ਦੇ ਵੀ ਵਧੇ, ਪਰ ਇੱਕ ਮੇਰੇ ਵੱਲੋਂ ਇਹ ਵੀ ਜਿੱਦਾਂ ਮੁਹੰਮਦ ਸਾਹਿਬ ਨੇ ਫਰਮਾਇਸ਼ ਕੀਤੀ ਤੁਹਾਨੂੰ, ਹਾਂਜੀ, ਇੱਕ ਏਦਾਂ ਦੇ ਕਿਰਦਾਰ ਜਿਹੜੇ ਸਾਡੇ ਰੰਗ ਪੰਜਾਬ ਦੇ ਅਸੀਂ ਭੁੱਲ ਚੁੱਕੇ ਹਾਂ, ਜਿੱਦਾਂ ਵਣਜਾਰੇ ਹੁੰਦੇ ਸੀ, ਹਾਂਜੀ, ਜਿਹਨਾਂ ਨੂੰ ਸ਼ਿਕਰੀ ਗੱਲ ਸਿੱਖ ਵੀ ਕਿਹਾ ਜਾਂਦਾ, ਉਹ ਗੱਡੀਆਂ ਤੇ ਲੈ ਕੇ ਆਉਂਦੇ ਹੁੰਦੇ ਸੀ ਜਗ੍ਹਾ ਜਗ੍ਹਾ, ਉਹਨਾਂ ਦਾ ਕੋਈ ਟਿਕਾਣਾ ਨੀ ਹੁੰਦਾ ਸੀ, ਉਹਨਾਂ ਦੇ ਬਾਰੇ ਕੋਈ ਫਿਲਮ ਬਣਾਵੋ, ਜਾਂ ਮਰਾਸੀ ਜਾਤ ਜਿਹੜੇ ਮਰਦਾਨਾ ਜੀ ਦੇ ਇੱਕ ਵੰਸ਼ਜ ਹੈ ਉਹਨਾਂ ਦੇ ਉੱਤੇ ਬਣਾਵੋ, ਜਾਂ ਪੁਰਾਣੇ ਜ਼ਮਾਨੇ ਚ ਬਾਜੀਗਰਨੀਆਂ ਆਉਂਦੇ ਹੁੰਦੇ ਸੀ, ਉਹ ਸੁਰਮਚੂ ਪੈਰਾਂ ਨਾਲ ਅੰਗੂਠਿਆਂ ਨਾਲ ਆਪਣੀ ਅੱਖਾਂ 'ਚ ਸੁਰਮਾ ਪਾਉਂਦੀਆਂ ਹੁੰਦੀਆਂ ਸੀ ਤੇ ਬੜੇ ਕਰਤਬ ਦਿਖਾਉਂਦੀਆਂ ਸੀ, ਜਾਂ ਪੁਰਾਣੇ ਜ਼ਮਾਨੇ 'ਚ ਰਾਸ ਪੈਂਦੀ ਹੁੰਦੀ ਸੀ। ਹਾਂਜੀ, ਇਹ ਜਿਹੜੇ ਵਿਸਰ ਗਏ ਜਿਹੜੇ ਜਗਰਾਤੇ ਹੁੰਦੇ ਸੀ, ਇਹਨਾਂ ਸਾਰਿਆਂ ਦੇ ਉੱਤੇ ਕੋਈ ਮੂਵੀ ਬਣਾਈ ਜਾਵੇ ਤਾਂ ਵਧੀਆ ਰਹੇਗਾ। ਪੁਰਾਣੇ ਵਿਸਰੇ ਹੋਏ ਜਿਹੜੇ ਇਹ ਵੀ ਸਾਡੇ ਰੰਗ ਪੰਜਾਬ ਦੇ ਸੀਗੇ ਜਿਹੜੇ ਵਿਸਰ ਚੁੱਕੇ ਆ। ਸਭਿਆਚਾਰ ਦੀ ਗੱਲ, ਇਤਿਹਾਸ ਜੇ ਆਪਾਂ ਚੱਕੀਏ ਆਪਣੇ ਇਤਿਹਾਸ ਚ ਇੰਨਾ ਕੁਛ ਪਿਆ, ਬਿਲਕੁਲ, ਆਪਣਾ ਸਭਿਆਚਾਰ ਆਪਣਾ ਕਲਚਰ ਏਡਾ ਜ਼ਿਆਦਾ ਰਿਚ ਆ, ਜਿਵੇਂ ਬਣਜਾਰਿਆਂ ਦੀ ਗੱਲ ਕਰ ਰਹੇ ਸੀ, ਬਾਜੀਗਰ ਜਿਹੜੇ ਸੀ ਉਹਨਾਂ ਦੀ ਗੱਲ ਕਰ ਰਹੇ ਸੀ, ਸਾਡਾ ਹੀ ਪਾਰਟ ਹੁੰਦਾ ਸੀ ਇਹ, ਸਾਡੇ ਕਲਚਰ ਦਾ ਪਾਰਟ ਹੀ ਸੀ, ਜਾਂ ਜਿਹੜੇ ਮਰਦਾਨਾ ਸਾਹਿਬ ਆ ਉਹਨਾਂ ਦੇ ਗਾਂ ਵੰਸ਼ਜ ਆ, ਹੈ ਨਾ, ਤਾਂ ਮਿਊਜ਼ੀਸ਼ੀਅਨਸ ਆ ਸਾਰੇ, ਇਹ ਵੀ ਸਾਡੇ ਵਿੱਚੋਂ ਹੀ ਆ ਜੀ। ਅਤੇ ਅੱਜ ਡੋਜ਼ ਦੀ ਗੱਲ ਚੱਲ ਰਹੀ ਆ ਰੰਗ ਪੰਜਾਬ, ਭਾਜੀ ਗੱਲ ਕਰਦੇ ਹਾਂ ਰੰਗ ਪੰਜਾਬ, ਬਹੁਤ ਅੱਛੀ ਇਹ ਪੰਜਾਬ ਦਾ ਇਹ ਟ੍ਰੇਲਰ ਦਾ ਨਾਮ ਕਿੱਦਾਂ ਰੱਖਿਆ ਫਿਲਮ ਦਾ, ਇਹ ਕਿੱਦਾਂ ਡਿਸਾਈਡ ਹੋਇਆ ਰੰਗ ਪੰਜਾਬ, ਇਹਦੇ ਪਿੱਛੇ ਕੀ ਰੀਜ਼ਨ ਆ? ਦੇਖੋ ਜੀ, ਪੰਜਾਬ ਆ ਜਿਹੜਾ ਉਹਦੇ 'ਚ ਬਹੁਤ ਸਾਰੇ ਰੰਗ ਆ, ਸਾਡੇ ਸੂਬੇ 'ਚ ਬਹੁਤ ਰੰਗ ਆ, ਸਾਡੇ ਸੂਬੇ 'ਚ ਖੁੱਲ ਦਿਲੀ ਦਾ ਰੰਗ ਆ, ਅਸੀਂ ਬਹੁਤ ਖੁੱਲ੍ਹੇ ਦਿਲ ਦੇ ਲੋਕ ਹਾਂ, ਬਹੁਤ ਸਾਫ ਦਿਲ ਲੋਕ ਹਾਂ, ਸਾਡੇ 'ਚ ਭਾਈਚਾਰਾ ਬਹੁਤ ਆ, ਕੰਪੈਸ਼ਨ ਆ, ਅਸੀਂ ਕਿਸੇ ਦਾ ਦਰਦ ਵੀ ਸਮਝਦੇ ਹਾਂ, ਉਹਦੀ ਮਦਦ ਵੀ ਕਰਦੇ ਹਾਂ, ਅਤੇ ਇਹ ਸਾਰੇ ਜਿਹੜੇ ਰੰਗ ਆ
ਇਹਦੇ ਨਾਲ ਮਿਲ ਕੇ ਇੱਕ ਰੰਗ ਬਣਦਾ, ਉਹਨੂੰ ਕਹਿੰਦੇ ਆ ਪੰਜਾਬ। ਅਰੇ ਕਿਆ ਬਾਤ ਹੈ। ਜਿਵੇਂ ਨਾ ਕੋਈ ਬੰਦਾ ਫਿਲਮ ਦਾ ਦੇਖ ਰਿਹਾ ਹੁੰਦਾ ਵੀ ਟਾਈਟਲ ਕੀ ਆ ਰੰਗ ਪੰਜਾਬ, ਤਾਂ ਉਹਦੀ ਸੋਚ ਦੇ ਵਿੱਚ ਆ ਜਾਂਦਾ ਵੀ ਕਿਹੜਾ ਕਿਹੜਾ ਰੰਗ ਹੋਊਗਾ, ਕਲਚਰ ਹੋਊਗਾ, ਹੈ ਨਾ, ਕਿ ਜਵਾਨੀ ਹੋਊਗੀ, ਰੋਮੈਂਟਿਕ ਹੋਊਗੀ, ਉਹ ਕਿਤੇ ਨਾ ਕਿਤੇ ਹੁੰਦਾ। ਪੁਰਾਣੇ ਗੱਡੇ ਹੋਣਗੇ, ਟਰਾਲੀਆਂ ਹੋਣਗੀਆਂ, ਟਰੈਕਟਰ ਹੋਣਗੇ, ਪੁਰਾਣੇ ਪਿੰਡ ਦਿਖਾਏ ਜਾਣਗੇ, ਹੈ ਨਾ। ਸੋ ਕਿਤੇ ਨਾ ਕਿਤੇ ਸੋਚ ਆ ਜਾਂਦੀ ਆ। ਸੋ ਮੈਂ ਗੱਲ ਕਰਨਾ ਚਾਹੁੰਦਾ ਕਿ ਭਾਅ ਜੀ ਬੰਬੇ ਦੇ ਵਿੱਚ ਰਹਿੰਦੇ ਹੋ ਕਿ ਰਾਈਟ, ਤੁਸੀਂ ਹੁਣ ਬੰਬੇ ਅੱਜ ਕੱਲ੍ਹ ਹੁੰਦੇ ਹੋ, ਬਾਲੀਵੁੱਡ ਦੇ ਵਿੱਚ ਵੀ ਤੁਸੀਂ ਕਰ ਰਹੇ ਹੋ ਜਾਂ ਸਿਰਫ ਬਾਲੀਵੁੱਡ ਨੂੰ ਹੀ ਤਰਜੀਹ ਦੇ ਰਹੇ ਹੋ? ਨਹੀਂ, ਤਰਜੀਹ ਤਾਂ ਆਏ ਆ ਜੀ, ਕੁਛ ਵੀ ਚੰਗਾ ਕੰਮ ਕਿਤੇ ਵੀ ਆਵੇ, ਕਿਸੇ ਵੀ ਇੰਡਸਟਰੀ 'ਚ ਆਵੇ, ਬਿਲਕੁਲ ਕਰਾਂਗੇ। ਗੱਲ ਕੱਲੀ ਪੰਜਾਬੀ ਨਹੀਂ ਆ, ਹਿੰਦੀ ਨਹੀਂ ਆ, ਇੰਗਲਿਸ਼ ਨਹੀਂ ਆ। ਸੋ ਮਾਈ ਗੋਲਸ ਆਰ ਦੈਟ ਆਈ ਵਾਂਟ ਟੂ ਈਵਨ ਗੋ ਟੂ ਹਾਲੀਵੁੱਡ ਐਂਡ ਵਰਕ ਦੇਅਰ, ਬਟ ਆਪਦਾ ਹੀ ਰੂਟਸ ਨਹੀਂ ਭੁੱਲ ਸਕਦੇ, ਆਪਦਾ ਪੰਜਾਬ ਨਹੀਂ ਭੁੱਲ ਸਕਦੇ, ਇਹ ਤਾਂ ਹਮੇਸ਼ਾ ਕਰਾਂਗੇ ਹੀ ਕਰਾਂਗੇ, ਪਰ ਉੱਥੇ ਵੀ ਕਰਾਂਗੇ, ਗਾਂ ਵੀ ਕਰਾਂਗੇ। ਤਾਂ ਭਾਜੀ ਰੀਨਾ ਰੋਏ ਮੈਮ ਇਹ ਫਿਲਮ ਦੇ ਵਿੱਚ ਕਿੱਦਾਂ ਕਨੈਕਟ ਹੋਏ, ਕਿੱਦਾਂ ਪਹਿਲਾਂ ਜਾਣਦੇ ਸੀ, ਜਾਂ ਕਿੱਦਾਂ ਸਟਾਰ ਕਾਸਟ ਕਿੱਦਾਂ ਹੋਈ? ਨਹੀਂ ਜੀ, ਇਹ ਪਹਿਲਾਂ ਜਦੋਂ ਰੀਨਾ ਅਸੀਂ ਲੱਭ ਰਹੇ ਸੀ ਚਿਹਰਾ ਜਿਹੜਾ ਸਿਮਰਨ ਦੇ ਕੈਰੈਕਟਰ 'ਚ ਫਿੱਟ ਬੈਠੇ, ਤਾਂ ਮੈਨੂੰ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਉਹਨਾਂ ਨੇ ਦੱਸਿਆ ਦੈਟ ਦੇਅਰ ਇਜ਼ ਦਿਸ ਗਰਲ ਨੇ, ਸ਼ੀ ਇਜ਼ ਫਰੋਮ ਕੈਲੀਫੋਰਨੀਆ ਐਂਡ ਹਰ ਨੇਮ ਇਜ਼ ਰੀਨਾ, ਰੀਨਾ ਰਾਏ। ਸੋ ਆਈ ਵਾਜ਼ ਲਾਈਕ ਓਕੇ, ਸੈਂਡ ਮੀ ਹਰ ਪਿਕ। ਸੋ ਦੈਨ ਉਹਨਾਂ ਨੇ ਭੇਜੀ, ਮੈਨੂੰ ਲੱਗਿਆ ਵੀ ਇਹ ਸਿਮਰਨ ਹੋ ਸਕਦੀ ਹੈ ਕੁੜੀ। ਓਕੇ, ਹਾਂਜੀ, ਤਾਂ ਫਿਰ ਇਹਨਾਂ ਨੂੰ ਅਸੀਂ ਸਿਮਰਨ ਸਿਮਰਨ ਇੱਕ ਡਾਇਲੋਗ ਜਬ ਆਪਕੋ ਇਹ ਦਿਆ ਗਿਆ ਕਿ ਹਾਂ ਇਹ ਵਾਲਾ ਨਾਮ ਆ, ਉਹ ਯਾਦ ਨਹੀਂ ਆ ਗਿਆ ਕਿਤੇ ਉਹਦਾ ਕਾਜੋਲ ਜੀ ਦਾ ਡਾਇਲੋਗ ਜਾਂ ਸਿਮਰਨ ਜੇਲੇ ਆਪਣੀ ਜ਼ਿੰਦਗੀ? ਹਾਂਜੀ, ਜ਼ਰੂਰ ਆਇਆ। ਸੋ ਜਦੋਂ ਤੁਹਾਨੂੰ ਇਹ ਐਡੀ ਵੱਡੀ ਫਿਲਮ ਤੁਹਾਨੂੰ ਮਿਲੀ ਤੇ ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ? Pehla reaction si, pehla main story, I need to know the story. Okay. That was my thing. But even for me, pehla mainu, you know, I got a lot of offers. Mm-hmm. But kehdi di story si, oh mainu bohut pasand si. Because, you know, aaj kal vyah hunde rehnde hai. So, mainu inna di concept bohut changi lagi si. While you speaking Punjabi, paaji bhi mainu dekh rahe the, thode wal bhi dekh rahe the, bohut sona bol rahe. Thank you. Main ek situation rakhna chahna, kyunki na bada inne pyar na bol de, mera dil karda main sunu baithe ke suni jaava. Ek dialogue si Sunny Deol ji da. ਹੈ ਨਾ, ਇਹ 2.5 ਕਿਲੋ ਦਾ 2.5 ਕਿਲੋ ਕਾ ਹਾਥ ਹੈ, ਜਿਸ ਪੇ ਪੜ ਜਾਏ ਬੰਦਾ ਉੱਠਤਾ ਨਹੀਂ ਉੱਠ ਜਾਤਾ ਹੈ। ਮੈਂ ਇਹ ਚਾਹੁੰਦਾ ਕਿ ਤੁਸੀਂ ਇਹ ਡਾਇਲੋਗ ਜਿਹੜਾ ਪੰਜਾਬੀ ਦੇ ਵਿੱਚ ਬੋਲੋ ਤੇ ਭਾਜੀ ਨੂੰ ਸੁਣਾਓ ਕਿ 250 ਗ੍ਰਾਮ ਦਾ ਹੱਥ ਕਰ, 2.5 ਕਿਲੋ ਨਹੀਂ ਕਹਿਣਾ, ਕੋਈ ਹੋਰ ਡਾਇਲੋਗ ਦੱਸ ਦਿਓ। ਕਾ ਜਿਹੜਾ ਡਾਇਲੋਗ ਹੈ, ਬੜਾ ਸੌਖਾ, ਇਹ ਬੜਾ ਸੌਖਾ, ਮੈਂ ਮੇਰਾ ਆਪਣਾ ਡਾਇਲੋਗ ਕਹਿ ਦੂੰਗੀ। ਓਕੇ, ਤੁਹਾਡਾ ਕਿਹੜਾ ਡਾਇਲੋਗ ਹੈ? ਇਹਨੂੰ ਵੀ ਵਿਰਲਾਂ 'ਚ ਫਸਣਾ ਪੈ ਜਾਂਦਾ ਕਈ ਵਾਰ, ਪਰ ਆਪਣਾ ਰਾਸਤਾ ਬਣਾ ਹੀ ਲੈਂਦਾ। ਅਰੇ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਪਾਜੀ। ਚਲੋ ਮੈਂ ਤੁਹਾਡੇ ਨੂੰ ਸਿਚੁਏਸ਼ਨ ਦਿੰਦਾ। ਹਾਂਜੀ, ਇੱਕ ਚੁਟਕੀ ਸਿੰਦੂਰ ਕੀ ਕੀਮਤ ਤੁਮ ਕਿਆ ਜਾਣੋ ਸਿਮਰਨ, ਇਹ ਪਾਜੀ ਆਪਾਂ ਪੰਜਾਬੀ 'ਚ ਬੋਲਣਾ ਹੈ। ਇਹ ਥੋੜ੍ਹਾ ਫਰੀ ਤੁਹਾਡਾ ਜਿਹੜਾ ਕਰੈਕਟਰ ਆ, ਜਿਵੇਂ ਬੜਾ ਦਮਦਾਰ, ਮੈਨੂੰ ਡਰ ਵੀ ਲੱਗੀ ਜਾਂਦਾ ਭਾਈ ਦੇ, ਐਵ ਭਾਈ ਦੇ ਡੋਲੇ ਕਿਤੇ ਮੇਰੇ ਇੱਥੇ ਨਾ ਹੋ ਜਾਣ, ਪਰ ਥੋੜ੍ਹਾ ਜਿਹਾ ਮੈਂ ਚਾਹੁੰਦਾ ਸੀਗਾ ਇਹਦੇ ਵਿੱਚ ਥੋੜ੍ਹਾ ਜਿਹਾ ਹੋ ਜਾਵੇ। ਜੱਗਾ ਜੱਟ ਨੀ ਇਹ ਸਿਰ ਕੱਟ ਸਕਦਾ, ਅਰੇ ਕਿਆ ਬਾਤ, ਵੱਡਿਆ ਵੀ ਜਾ ਸਕਦਾ ਪਰ ਝੁਕ ਨਹੀਂ ਸਕਦਾ, ਅਰੇ ਕਿਆ। ਅੱਛਾ, ਦੈਟ ਵਾਸ ਗੁਗੂ ਗੇਲ ਐਂਡ ਯੋਗਰਾ ਸਾਹਿਬ, ਆਈ ਰੀਲੀ। ਸੋ ਭਾਜੀ, ਤੁਹਾਨੂੰ ਫਿਲਮ ਦੇ ਵਿੱਚ ਤੁਹਾਡਾ ਖਾਸ ਡਾਇਲੋਗ ਕਿਹੜਾ ਰਿਹਾ ਜਿਹੜਾ ਮੈਂ ਚਾਹੁੰਦਾ ਕਿ ਤੁਸੀਂ ਦਰਸ਼ਕਾਂ ਨੂੰ ਵੀ ਸਾਡੇ? ਇਹਦੇ 'ਚ ਜੀ ਇੱਕ ਸਿਚੁਏਸ਼ਨ 'ਚ ਅਸੀਂ ਹੁੰਦੇ ਹਾਂ ਸਾਰੇ ਆਫਿਸਰ, ਆਈ ਐਮ ਪਲੇਇੰਗ ਅ ਪੁਲਿਸ ਆਫਿਸਰ ਇਨ ਦ ਫਿਲਮ। ਸੋ ਦਿਸ ਇਜ਼ ਅ ਸਿਚੁਏਸ਼ਨ ਮੈਨ, ਜਦੋਂ ਅਸੀਂ ਕੋਰਨਰਡ ਕਰ ਦਿੱਤੇ ਜਾਂਦੇ ਹਾਂ, ਜਮਾਂ ਹੀ ਐਨ ਖੂੰਜੇ 'ਚ ਜਿਵੇਂ ਕਹਿ ਦਈਏ ਲਾ ਦਿੰਦੇ ਆ ਸਾਨੂੰ, ਫਿਰ ਉੱਥੇ ਅਸੀਂ ਆਪਸ 'ਚ ਸਲਾਹ ਕਰਦੇ ਹਾਂ। ਉਹ ਸਲਾਹ ਦੇ ਬਾਅਦ ਮੈਨੂੰ ਇੱਕ ਬੰਦਾ ਕਹਿੰਦਾ ਸਰ ਜਿਹੜਾ ਸਾਡਾ ਆਫਿਸਰ ਆ, ਕਹਿੰਦਾ ਰੰਗ ਪੰਜਾਬ ਤਾਂ 2 ਦਿਨਾਂ 'ਚ ਨਿਖਰ ਸਕਦਾ ਸਰ, ਪਰ ਇਹ ਸਿਸਟਮ ਦਾ ਕੀ ਕਰੀਏ, ਜਿਹੜਾ ਆਪਦੇ ਕਾਨੂੰਨੀ ਹਥਿਆਰਾਂ ਦੀ ਬਜਾਏ ਆਪਦੇ ਗੈਰ ਕਾਨੂੰਨੀ ਹਥਿਆਰਾਂ 'ਤੇ ਵੱਧ ਯਕੀਨ ਰੱਖਦਾ। ਅਤੇ ਫਿਰ ਮੈਂ ਕਹਿੰਦਾ ਇਸੇ ਲਈ ਤਾਂ ਇਹੀ ਤਾਂ ਫੈਸਲਾ ਲੈਣਾ ਆਪਾਂ, ਹੁਣ ਜਿਹੜਾ ਬਰੂਦ ਮੱਚੂਗਾ ਉਹਦਾ ਹਿਸਾਬ ਆਪਾਂ ਕਿਸੇ ਅਸਲੇ ਖਾਨੇ 'ਚ ਨਹੀਂ ਦੇਣਾ, ਹੁਣ ਉਹੀ ਨੱਚੂਗਾ ਜਿਹੜਾ ਆਪਦੀ ਹਿੱਕ ਦੇ ਡਗੇ 'ਤੇ ਧਮਾਲ ਪਾ ਸਕਦਾ। ਅਰੇ ਕਿਆ ਬਾਤ ਹੈ, ਗੱਲ ਹੁਣ ਸਹੇ ਦੀ ਨਹੀਂ ਪਹੇ ਦੀ ਆ, ਗੱਲ ਪੂਰੇ ਪੰਜਾਬ ਦੀ ਆ।
ਗੱਲ ਪੂਰੇ ਪੰਜਾਬ ਦੀ ਹੈ ਭਾਅ ਜੀ। ਮੈਨੂੰ ਇਹ ਦੱਸੋ, ਜਿਵੇਂ ਆਪਾਂ ਕੋਈ ਨਾ ਫਿਲਮ ਕਰਨ ਲੱਗਦੇ ਹੁੰਦੇ ਹਾਂ, ਆਪਾਂ ਉਹਦੀ ਪਹਿਲਾਂ ਪੂਰੀ ਸਟੋਰੀ ਲਾਈਨ ਪੜ੍ਹਦੇ ਹਾਂ, ਹੈ ਨਾ, ਅਤੇ ਇਹ ਫਿਲਮ ਕਿੱਦਾਂ ਜ਼ਹਿਨ ਦੇ ਵਿੱਚ ਆਈ ਕਿ ਇਸ ਰੰਗ ਪੰਜਾਬ ਬਣੇ, ਕਿ ਉਹ ਕਿੱਦਾਂ, ਉਹ ਸਕ੍ਰਿਪਟ ਰਾਈਟਰ ਕੌਣ ਸੀ, ਕਿੱਦਾਂ ਇਹ ਸਾਰਾ ਟੀਮ ਇਕੱਠੀ ਹੋਈ, ਉਹ ਪ੍ਰੋਪਰ ਮੈਂ ਇਹ ਦੇਖੋ ਜੀ, ਇਹ ਪਹਿਲਾਂ ਥੋਟ ਸੀ ਜਿਹੜਾ ਉਹ ਰਾਕੇਸ਼ ਮਹਿਤਾ ਜੀ ਕੋਲ ਸੀ, ਡਾਇਰੈਕਟਰ ਆ ਜਿਹੜੇ ਸਾਡੇ, ਹੈ ਨਾ, ਤਾਂ ਉਹਨਾਂ ਨੇ ਉਹ ਥੋਟ ਪ੍ਰੋਸੈਸ ਮੇਰੇ ਨਾਲ ਸ਼ੇਅਰ ਕੀਤਾ, ਤਾਂ ਸਮਵੇਅਰ ਆਈ ਲਾਈਕਡ ਇਟ, ਐਂਡ ਆਈ ਸੈਡ ਓਕੇ ਲੈਟਸ ਵਰਕ ਔਨ ਇਟ। ਫਿਰ ਅਸੀਂ ਉਹਦੇ 'ਤੇ ਕੰਮ ਕਰਨਾ ਸ਼ੁਰੂ ਕੀਤਾ, ਸਾਡੇ ਰਾਈਟਰਸ ਬੈਠੇ, ਫਿਰ ਜਿਹੜੇ ਜੋਰਾ ਜਿਨ੍ਹਾਂ ਨੇ ਡਾਇਰੈਕਟ ਕੀਤੀ ਸੀ, ਗਿੱਲ ਸਾਹਿਬ, ਅਸੀਂ ਜਿੱਥੇ ਫਸ ਜਾਂਦੇ ਸੀ ਅਸੀਂ ਉਹਨਾਂ ਤੋਂ ਵੀ ਮਦਦ ਲੈ ਲੈਂਦੇ ਸੀ, ਉਹਨਾਂ ਨੇ ਵੀ ਸਾਡੇ ਡਾਇਲੋਗਸ ਲਿਖੇ, ਤਾਂ ਇੱਕ ਟੀਮ ਵਰਕ ਹੋਇਆ ਇਹਦੇ 'ਤੇ ਪੂਰਾ। ਇਹ ਸਕ੍ਰਿਪਟ ਆ ਜਿਹੜੀ ਸਕ੍ਰਿਪਟਿੰਗ ਕਰ ਰਹੇ ਸੀ, ਸਿਮਰਨ ਦੇ ਕੈਰੈਕਟਰ ਲਈ ਸਿਮਰਨ ਨਾਲ ਵੀ ਡਿਸਕਸ ਕਰਦੇ ਸੀ, ਕਰਤਾਰ ਦੇ ਕੈਰੈਕਟਰ ਲਈ ਅਸੀਂ ਲਾਲੀ ਦਾ ਕੈਰੈਕਟਰ ਆ ਉਹਨਾਂ ਦਾ, ਉਹਦੇ ਨਾਲ ਵੀ ਡਿਸਕਸ ਕਰਦੇ ਸੀ, ਉਵੇਂ ਹੀ ਹਰ ਕੈਰੈਕਟਰ ਨਾਲ ਉਹਨਾਂ ਦੀ ਕੈਰੈਕਟਰਾਈਜੇਸ਼ਨ ਵੀ ਅਸੀਂ ਡਿਸਕਸ ਕੀਤੀ ਹੋਈ ਆ, ਅਤੇ ਅਸੀਂ ਫਿਰ ਗੱਲਾਂ ਜਿਹੜੀਆਂ ਪਰੋਈਆਂ ਅਤੇ ਫਿਰ ਇੱਕ ਸਕਰੀਨ ਪਲੇ ਨੂੰ ਫਾਈਨਲ ਕੀਤਾ। ਅਰੇ ਕਿਆ ਬਾਤ ਹੈ। ਮੈਂ ਇਹ ਪੁੱਛਣਾ ਚਾਹੁੰਦਾ, ਹੁਣ ਆਹ ਫਿਲਮ ਮੈਨੂੰ ਦੇਖ ਕੇ ਤਾਂ ਬੜਾ ਅੱਛਾ ਲੱਗਿਆ ਕਿ ਵਾਕਈ ਹੀ ਫਿਲਮ ਹਿੱਟ ਹੋਣ ਵਾਲੀ ਹੈ। ਫਿਲਮ ਹਿੱਟ ਹੋਣ ਤੋਂ ਬਾਅਦ ਤੁਹਾਨੂੰ ਕਾਫੀ ਆਫਰਸ ਆਉਣ ਲੱਗ ਜਾਣਗੀਆਂ, ਕੀ ਤੁਸੀਂ ਸਕ੍ਰਿਪਟ ਚੂਜ਼ ਕਰਕੇ ਫਿਲਮ ਕਰਨਾ ਚਾਹੋਗੇ ਜਾਂ ਕੋਈ ਵੀ ਫਿਲਮ ਆਏਗੀ ਕਰਨਾ ਚਾਹੋਗੇ? ਨਹੀਂ ਨਹੀਂ ਨਹੀਂ, ਸਕ੍ਰਿਪਟ ਦੇਖ ਕੇ ਫੋਰ ਸ਼ੋਰ ਜੀ। ਯਾ ਦੈਟਸ ਮੈਨੂੰ ਸਟੋਰੀ, ਹੁਣ ਆਈ ਨੀਡ ਟੂ ਨੋ ਦਾ ਸਟੋਰੀ ਐਂਡ ਹੂ ਆਮ ਵਰਕਿੰਗ ਵਿਦ, ਦੈਟਸ ਇੰਪੋਰਟੈਂਟ ਟੂ ਮੀ। ਓ ਸੋ ਭਾਈ, ਜਾਂਦੇ ਜਾਂਦੇ ਟਾਈਮ ਮੈਨੂੰ ਜ਼ਿਆਦਾ ਨਹੀਂ ਦੇ ਰਿਹਾ, ਮੈਂ ਜਾਂਦੇ ਜਾਂਦੇ ਇਹੀ ਕਹਿਣਾ ਚਾਹੂੰਗਾ ਕਿ ਮੈਸੇਜ ਆ ਔਰ ਕਦੋਂ ਫਿਲਮ ਰਿਲੀਜ਼ ਹੋ ਰਹੀ ਹੈ, ਸਾਰੇ ਦਰਸ਼ਕਾਂ ਨੂੰ ਕੋ ਜ਼ਰੂਰ ਜਾਣ। ਹਾਂਜੀ, ਮੈਸੇਜ ਇਹੀ ਹੈ ਜੀ, ਇਹ ਸਾਡੀ 23 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ, ਗੁਰਪੁਰਬ ਵਾਲਾ ਦਿਨ ਹੈ ਜੀ, ਉਹਦੇ ਬਾਬੇ ਨਾਨਕ ਜੀ ਦਾ ਜਨਮ ਦਿਨ ਆ, ਅਤੇ ਤੁਸੀਂ ਇੱਕ ਵੱਖਰੇ ਸਿਨੇਮੇ ਨੂੰ ਹੱਲਾਸ਼ੇਰੀ ਦਿਓ, ਬਹੁਤ ਹੋ ਗਿਆ ਕੌਮੇਡੀ ਆਪਾਂ ਦੇਖ ਕੇ, ਮੈਂ ਉਹਨਾਂ ਦੇ ਖਿਲਾਫ਼ ਨਹੀਂ, ਪਰ ਮੈਂ ਇਹ ਵੀ ਚਾਹੁੰਦਾ ਵੀ ਚੰਗੇ ਸਿਨੇਮੇ ਨੂੰ ਅਤੇ ਇੱਕ ਵੱਖਰੇ ਸਿਨੇਮੇ ਨੂੰ ਵੀ ਹੱਲਾਸ਼ੇਰੀ ਦਿਓ, ਇਸ ਕਰਕੇ ਜਾ ਕੇ ਦੇਖੋ। ਕਿਆ ਬਾਤ ਹੈ, ਥੈਂਕ ਯੂ ਸੋ ਮਚ ਭਾਅ ਜੀ। ਮੈਂ ਵੀ ਇਹੀ ਚਾਹੂੰਗਾ ਕਿ ਤੁਸੀਂ ਜੇ ਮੈਨੂੰ ਪਿਆਰ ਕਰ ਦਿਓ ਤਾਂ ਫਿਲਮ ਜ਼ਰੂਰ ਦੇਖ ਕੇ ਆਇਓ, 23 ਨਵੰਬਰ ਨੂੰ ਰੰਗ ਪੰਜਾਬ ਫਿਲਮ ਆ ਰਹੀ ਹੈ। ਥੈਂਕ ਯੂ ਸੋ ਮਚ, ਮੈਨੂੰ ਉਮੀਦ ਆ ਅੱਜ ਦਾ ਜਿਹੜਾ ਸ਼ੋਅ ਤੁਹਾਨੂੰ ਅੱਛਾ ਲੱਗਿਆ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।